ਹੈਲੋ ਗਾਇਜ਼, ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਸੈਮਸੰਗ ਗਲੈਕਸੀ A50s ਮੋਬਾਈਲ ਫੋਨ ਤੇ ਚੱਲ ਰਹੀ ਇੱਕ ਬਹੁਤ ਹੀ ਚੰਗੇ ਆਫਰ ਬਾਰੇ। ਇਸ ਆਫਰ ਵਿੱਚ ਤੁਹਾਨੂੰ ਇਸ ਫੋਨ ਉੱਪਰ 10,000 ਰੁਪਏ ਦਾ ਡਿਸਕਾਊਂਟ ਦੇਖਣ ਨੂੰ ਮਿਲੇਗਾ। ਇਸ ਡਿਸਕਾਊਂਟ ਬਾਰੇ ਮੈਂ ਤੁਹਾਨੂੰ ਵੀਡੀਓ ਦੇ ਲਾਸਟ ਤੇ ਦੱਸਾਂਗਾ, ਕਿਉਂਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਦੇ ਕੁਝ ਫੀਚਰਾਂ ਬਾਰੇ ਦੱਸਣਾ ਚਾਹੁੰਦਾ ਹਾਂ ਤਾਂ ਜੋ ਤੁਸੀਂ ਸਮਝ ਸਕੋ ਕਿ ਇਹ ਕਿਸ ਤਰ੍ਹਾਂ ਦਾ ਫੋਨ ਹੈ, ਕੀ ਇਹ ਤੁਹਾਡੀ ਲੋੜ ਨੂੰ ਪੂਰਾ ਕਰਦਾ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਇਸ ਫੋਨ ਵਿੱਚ ਤੁਹਾਨੂੰ 4 GB ਦੀ ਰੈਮ ਦੇਖਣ ਨੂੰ ਮਿਲੇਗੀ ਤੇ ਉਸ ਦੇ ਨਾਲ ਤੁਹਾਨੂੰ 128 GB ਦੀ ਸਟੋਰੇਜ ਦੇਖਣ ਨੂੰ ਮਿਲੇਗੀ। ਤੇ ਉਸ ਦੇ ਨਾਲ ਹੁਣ ਤੁਹਾਨੂੰ ਮੈਂ ਇਸ ਦੀ ਡਿਸਪਲੇ ਬਾਰੇ ਦੱਸਾਂ ਤਾਂ ਇਸ ਵਿੱਚ ਤੁਹਾਨੂੰ ਸੁਪਰ ਐਮੋਲੇਡ ਡਿਸਪਲੇ ਦੇਖਣ ਨੂੰ ਮਿਲੇਗੀ, ਮਤਲਬ ਕਿ ਇਸ ਦੀ ਸਕਰੀਨ ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਦੀ ਹੈ। ਤੇ ਉਸ ਦੇ ਨਾਲ ਮੈਂ ਤੁਹਾਨੂੰ ਦੱਸ ਦੇਵਾਂ, ਇਸ ਦੀ ਸਕਰੀਨ ਦਾ ਸਾਈਜ਼ 6.4 ਇੰਚ ਹੈ। ਇਸ ਫੋਨ ਦੇ ਬੈਕ ਸਾਈਡ ਤੇ ਤੁਹਾਨੂੰ 3 ਕੈਮਰੇ ਦੇਖਣ ਨੂੰ ਮਿਲਣਗੇ। ਇਸ ਦਾ ਮੇਨ ਕੈਮਰਾ 48 ਮੈਗਾਪਿਕਸਲ ਦਾ ਹੈ ਤੇ ਉਸ ਦੇ ਨਾਲ ਤੁਹਾਨੂੰ ਇਸ ਵਿੱਚ ਫਰੰਟ ਕੈਮਰਾ, ਮਤਲਬ ਕਿ ਸੈਲਫੀ ਖਿੱਚਣ ਵਾਲਾ ਕੈਮਰਾ 32 ਮੈਗਾਪਿਕਸਲ ਦਾ ਦੇਖਣ ਨੂੰ ਮਿਲੇਗਾ। ਤੇ ਹੁਣ ਉਸ ਦੇ ਨਾਲ ਇਸ ਦੀ ਪਰਫਾਰਮੈਂਸ ਬਾਰੇ ਗੱਲ ਕਰੀਏ ਤਾਂ ਇਸ ਵਿੱਚ ਸੈਮਸੰਗ ਦੁਆਰਾ ਤਿਆਰ ਕੀਤਾ ਗਿਆ ਪ੍ਰੋਸੈਸਰ Exynos 9611 ਯੂਜ਼ ਕੀਤਾ ਗਿਆ ਹੈ। ਇਹ ਬਹੁਤ ਹੀ ਚੰਗਾ ਪ੍ਰੋਸੈਸਰ ਹੈ ਤੇ ਤੁਹਾਨੂੰ ਗੇਮਾਂ ਜਿਵੇਂ ਕਿ ਪਬਜੀ ਜਾਂ ਹੋਰ ਕਿਸੇ ਤਰੀਕੇ ਦੀਆਂ ਗੇਮਾਂ ਖੇਡਣ 'ਚ ਬਹੁਤ ਮਦਦ ਕਰੇਗਾ। ਹੁਣ ਗੱਲ ਕਰੀਏ, ਗੇਮ ਖੇਡਣ ਲਈ ਪ੍ਰੋਸੈਸਰ ਦੇ ਨਾਲ ਚੰਗੀ ਬੈਟਰੀ ਦੀ ਵੀ ਲੋੜ ਹੁੰਦੀ ਹੈ। ਇਸੇ ਕਰਕੇ ਇਸ ਫੋਨ ਵਿੱਚ 4000 mAh ਦੀ ਬੈਟਰੀ ਦੇਖਣ ਨੂੰ ਮਿਲਦੀ ਹੈ, ਜਿਸ ਨੂੰ ਤੁਸੀਂ ਫਾਸਟ ਚਾਰਜਰ ਦੀ ਮਦਦ ਨਾਲ ਬਹੁਤ ਹੀ ਜਲਦੀ ਚਾਰਜ ਵੀ ਕਰ ਸਕਦੇ ਹੋ। ਇਹ ਤੁਹਾਨੂੰ ਪੂਰੇ ਦਿਨ ਦਾ ਬੈਕਅਪ ਦੇਵੇਗੀ, ਇਸ ਕਰਕੇ ਤੁਸੀਂ ਇਸ ਨੂੰ ਸਾਰਾ ਦਿਨ ਬਿਨਾਂ ਚਾਰਜ ਕੀਤੇ ਯੂਜ਼ ਕਰ ਸਕਦੇ ਹੋ। ਪਰਫਾਰਮੈਂਸ ਦੇ ਨਾਲ ਸੈਮਸੰਗ ਨੇ ਇਸ ਫੋਨ ਨੂੰ ਬਹੁਤ ਹੀ ਸੁੰਦਰ ਬਣਾਇਆ ਹੈ। ਹਾਂਜੀ, ਹੁਣ ਇਹ ਤਾਂ ਗੱਲ ਹੋ ਗਈ ਫੋਨ ਦੀ ਕੁਆਲਿਟੀ ਬਾਰੇ ਕਿ ਫੋਨ ਵਿੱਚ ਚੰਗਾ ਪ੍ਰੋਸੈਸਰ ਹੈ ਤੇ ਉਸ ਦੇ ਨਾਲ ਸਾਨੂੰ ਇਹ ਬਹੁਤ ਹੀ ਸੁੰਦਰ ਵੀ ਦੇਖਣ ਨੂੰ ਮਿਲਦਾ ਹੈ। ਪਰ ਹੁਣ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਇਸ ਨੂੰ ਬਹੁਤ ਹੀ ਘੱਟ ਪ੍ਰਾਈਸ ਤੇ ਖਰੀਦ ਸਕਦੇ ਹੋ। ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਇਸ ਦਾ ਓਰੀਜਨਲ ਪ੍ਰਾਈਸ 25,000 ਰੁਪਏ ਹੈ। ਪਰ ਹੁਣ ਇਸ ਫੋਨ ਦੇ ਉੱਪਰ ਬਹੁਤ ਹੀ ਚੰਗਾ ਆਫਰ ਦੇਖਣ ਨੂੰ ਮਿਲਣ ਵਾਲਾ ਹੈ। ਇਸ ਆਫਰ ਦੀ ਮਦਦ ਨਾਲ ਤੁਸੀਂ ਇਸ ਫੋਨ ਨੂੰ 14,000 ਰੁਪਏ ਵਿੱਚ ਹੀ ਖਰੀਦ ਸਕਦੇ ਹੋ। ਤਾਂ ਇਹ ਆਫਰ ਤੁਹਾਨੂੰ ਫਲਿੱਪਕਾਰਟ ਦੇ ਉੱਪਰ 16 ਤੇ 17 ਤਰੀਕ ਨੂੰ ਦੇਖਣ ਨੂੰ ਮਿਲੇਗਾ। ਇਸ ਦੀ ਮਦਦ ਨਾਲ ਤੁਸੀਂ 16 ਤੇ 17 ਤਰੀਕ ਨੂੰ ਇਸ ਫੋਨ ਨੂੰ ਸਿਰਫ 14,000 ਰੁਪਏ ਵਿੱਚ ਹੀ ਖਰੀਦ ਸਕਦੇ ਹੋ। ਤੇ ਉਸ ਦੇ ਨਾਲ ਮੈਂ ਤੁਹਾਨੂੰ ਦੱਸ ਦੇਵਾਂ, 17 ਤਰੀਕ ਤੋਂ ਬਾਅਦ ਇਸ ਫੋਨ ਦਾ ਪ੍ਰਾਈਸ ਫੇਰ ਵੱਧ ਜਾਵੇਗਾ। ਇਸੇ ਕਰਕੇ ਤੁਹਾਨੂੰ ਇਸ ਫੋਨ ਨੂੰ 16 ਤੇ 17 ਤਰੀਕ ਦੇ ਵਿੱਚ ਹੀ ਆਰਡਰ ਕਰਨਾ ਚਾਹੀਦਾ ਹੈ। ਤੇ ਉਸ ਦੇ ਨਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਆਫਰ ਤੁਹਾਨੂੰ ਬਹੁਤ ਹੀ ਘੱਟ ਸਮੇਂ ਲਈ ਦੇਖਣ ਨੂੰ ਮਿਲੇਗਾ। ਇਸੇ ਕਰਕੇ ਜੇ ਤੁਸੀਂ ਇਸ ਬਾਰੇ ਆਪਣੇ ਵੀਰ ਭਰਾਵਾਂ ਨੂੰ ਵੀ ਦੱਸਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵੀਡੀਓ ਆਪਣੇ WhatsApp ਗਰੁੱਪ ਤੇ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਵੀ ਇਸ ਬਾਰੇ ਪਤਾ ਚੱਲ ਸਕੇ ਤੇ ਉਹ ਇਸ ਆਫਰ ਨੂੰ ਮਿਸ ਨਾ ਕਰਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰ ਦਿਓ ਤੇ ਜੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਦਿਓ।